अस्सलाम वालेकुम मलिक साहब। ठीक वालेकुम सलाम, क्या हाल है? सही है ठीक ही अल्हम्दुलिल्ला। भाई, तुसा आप साहब जी कैसे हो? ठीक है ठीक भाई? है, ठीक खुश है अल्हम्दुलिल्ला मस्त अल्हम्दुलिल्ला। मलिक साहब थोड़ा बाग लिखे थे, बाग दा माशाल्लाह बहुत अच्छा बाग है, बेचने पे हैं। माशाल्लाह बहुत अच्छा गाँव। असा घिनने लाजमी। ठीक है, घिन रहता वाले पिछले साल भी अंधारे आए, पिछले साल कुछ खत्म थी गया बाग, जय जय और पिछले साल माशाल्लाह भी बाग ही बेहतरीन है। दो तरह पाल्टा पहले थी गया, निकल गया कोई 5 लाख आगे, कोई 6 लाख आगे। तो आप ही दसो, मलिक साहब पिछले साल दसा पार्टी भेजी 3 लाख रुपये डन थी वो गई। कहता 3 लाख के चल डन थी ना, वो अंधारे आए तो माल घटा, और माशाल्लाह माल बेहतरीन है, बाग बेहतरीन फल पे। मलिक साहब होने बाग असा जिठे थे, बाग भी चस पानी काका पाल्टे आंधे गल, ठीक है ना, तू घिन रहे तो गाल कर, 5 लाख के आ गए, 6 लाख के आ गए ना, अगर तू घिन रहे तो मलिक गाल साहब कर। काका मेरा इरादा ही मैं 2.5 लाख से डन करो, बस खत्म करो। तेरी सारी गाल नहीं बनती, गाल करे तब ठाठ हवा वाली गाल कर, ते अपना 14 घंटे हुण तुसा आखरी अपना फैसला दसो, तुसा कितने देने दे? रन। अस 5 लाख कुल तो 1 रुपया घाट नहीं देने। ना 5 लाख बहुत ज्यादा है, बाग विच देखो अधे बूटे खड़न दे अधे हैं कहने विच। काका 6 लाख तक आधे बैठे, 6 लाख की पार्टी आ गई है, गिनने तो अगर गिनने तो 5 लाख रहता है, 10 साल आखिरी है, चलो मले साहब 4 लाख रुपया ठीक है। हाँ 4 लाख बस में। ठीक आखिरी ठीक है, थोड़ा 5 ही 4.5 है बस, ठीक है गल खत्म। आके बैठे है ना, असा 6 लाख तो नहीं देता, देखो आधे पे 5 लाख तो गिना रहता गेन, तो चलो कोई तो घट करो। चलो इन कोई शहर ही घट गया नहीं, सिर्फ बाग फलिया ठीक पे है, बस बेहतरीन ठीक है वाला। 5 लाख वाल ठीक है। ठीक ठीक है, बाग देखा ही ना, बाग देख आया बेच कोई बूटे हैं जेरे आम्बू तो कहने खा लेन। ठीक है, पाल्टी हम है, ठीक है ना, तो पाल्टी पहले भी आ गई, तू दान करे नहीं तो कर। बदन है हाँ अच्छा ठप्पी भाई, कई पार्टी को ना सदो एक गाल ठीक है, ठप्पी दी गाल करो हम ठप्पी देवनी है। एतमाद है थोड़े, उसे पिछली दफा जो पाल्टी भेजी आवे, एतमाद वाली पाल्टी माशाल्लाह बेहतरीन साधन रह गए। ठीक ठीक है माशाल्लाह है, बस थोड़े ए उसे बाग एतमाद सादा है। होन बे कहीं नहीं देवना। ठीक है सर, ठीक ठीक है। मुंशी क्या जी दे कहना मुनि? दादा, मुंड छोट दे दादा, मैं आके पानी लूं, मलंग सिंह को पूछूं। हाँ नहीं सलाह कर ठीक है ना, पहले ही आया जमीन उगल उगल पे अल्लाह का बंदा साल 12 महीने गए इतना कहना पानी ना ये ना पानी ना और लेंदे पान किया वाला नहीं है ना, ओ ना आवे इतना इन बाग इन खुश बहार हो गए ये ए तो ना मिला सही, बिस्ती ठीक होनी है। है मिला हाँ इसे कहने कान पानी होवे पार की आवे खुश रहे ना दे घिन घिन कहना मन की ना मन कहने सुन समझ आई गई समझ आ गया मिला सही। और ई हो तू जहन पास पूरा इशूरा मुंशी आई इना ख्याल करे नहीं तो इनको कहने पानी पहले आना में को बारा तो कही खड़े तेरा मतलब पहले तो अगला वही। मुंशिया ओ सही। हाँ ख्याल है बने करो। अस्सलाम वालेकुम वालेकुम मलिक साहब, ठीक ठाक हो? खुश है? बहुत आओ शुक्रिया, बहु बहु तबीयत बहु शुक्रिया, सही ठीक है सही, ठीक है ठीक हो खुश है? मैं हूं ना आसम ना, नहीं इसको पानी लो ना पान के आनी खड़ी है हूं आ जाना यहाँ सुहाने करें यहाँ कमी यहाँ झलने बस बुझा सही। ठीक।
ਹੁਕਮ ਕਰੋ ਸਹੀ ਕਿ ਸਾਡੇ ਲਾਇਕ ਕੀ ਕੰਮ ਹੋਵੇ ਇਹ ਹੋਵੇ। ਮਲਿਕ ਸਾਹਿਬ ਪਰਦੇਸੀ ਬੰਦੇ ਹੈ, ਪਹਿਲੇ ਵੀ ਪਿਛਲੀ ਦਵੇ ਤੁਹਾਡੇ ਕੋਲ ਅਸਾਂ ਬਾਗ ਦੇਣ ਗਿਆ ਸਾਂ, ਪਛਾਣਿਆ ਹੀ ਵੇ ਯਾਰ ਨਾਲ ਅਸੀਂ ਚਾਹੇ ਸਾਲ ਦੇ ਬਾਹਰ ਜਾਣੇ ਨਾ। ਜੀ ਹਾਂ ਜੀ ਹਾਂ ਜੀ ਹਾਂ ਨਾਲ ਇਹ ਵੀ ਹੈ ਸਾਲ ਦੇ ਬਾਹਰ ਗਿਆ ਅਮੀਰ ਨੇ ਕਿ ਫੋਨ ਜਗਦਾ ਸਨੀ ਨਿਆ ਵਾਂ ਨਾ ਹੁਣੇ ਉਸੇ ਮਲਿਕ ਸਾਹਿਬ ਫੋਨ ਦੀ ਕਿਆ ਸਾ ਕੋ ਜ਼ਰੂਰਤ ਹੈ, ਜਿਰਲ ਮੇ ਕੋ ਪਤਾ ਹੁੰਦੇ ਮਲਿਕ ਸਾਹਿਬ ਠਾਮਾ ਠੀਕ ਆ ਉਥਾਈ ਆਪਣੇ ਰਕਬੇ ਦੇ ਵਿੱਚ ਮਿਲ ਸੀ ਵਾਲ ਮੇ ਕੋ ਫੋਨ ਦੀ ਜ਼ਰੂਰਤ ਹੀ ਕਹਿ ਨਾ ਹੈ। ਸਹੀ ਗੱਲ ਤੋਕ ਪਤਾ ਹੈ ਧਿਆਨ ਦੇਵੇ ਸਿੰਗਲਰ ਘਾਟਵਾ ਦੋਨਨ ਕਿਆ ਫੋਨ ਕਰਨਾ ਹੈ। ਅੱਛਾ ਮਲਿਕ ਸਾਹਿਬ ਗਾਲ ਇਹ ਮੈਂ ਤੁਹਾਡੇ ਕੋਲ ਬਾਗ ਹਿਨਾਣਾ ਆ ਤੇ ਮੇ ਕੋ ਉਮੀਦ ਹੈ ਜੋ ਤੁਸੀਂ ਬਾਗ ਸਾ ਕੋ ਪਹਿਲੇ ਵੀ ਦਿੱਤਾ ਹੈ ਹੁਣ ਹੀ ਦੇਸੋ ਗਾਲ ਸੁਣ ਜੀ ਆ ਇੱਕ ਦਾ ਅੱਗਿਆ ਨੇ ਗਾਣੀ ਕਹਿਣੀ ਰਹਿ ਗਿਆ ਜੀ ਆ ਹੁਣ ਇੱਕ ਦਾ ਬਾਗ ਨਹੀਂ ਰਹਿ ਗਿਆ ਹੀ ਨਹੀਂ ਇਹ ਵੀ ਕਹਿਣਾ ਤੁਸੀਂ ਅਸਾਂ ਕੀ ਇਸਰੀ ਗਾਲ ਹੁਣ ਪਹਿਨੇ ਜੀ ਆ ਠੀਕ ਹੈ ਹੁਣ ਇਹ ਵੀ ਪੂਰਾ ਪਤਾ ਕਹਿ ਨਹੀਂ ਪਰ ਕਿਆ ਮੇਰਾ ਕਿਹੜਾ ਛੋਟਾ ਭਾਈ ਹੈ ਉਹਨੇ ਆਣਿਆ ਖੜੇ ਹੈ ਇਹ ਕਰੋ ਮੈਂ ਇਹ ਮੈਂ ਕਿਸੇ ਗਾਲ ਨਹੀਂ ਕਹਿਣਾ। ਉਹ ਮਲਿਕ ਸਾਹਿਬ ਤੁਸੀਂ ਮਿਹਰਬਾਨੀ ਕਰੋ ਅੱਗੇ ਵੀ ਮੇਰੇ ਕੋ ਦਿੱਤਾ ਹੋਵੇ ਤੇ ਬਾਗ ਹੋਣੀ ਮੇਰੇ ਕੋ ਦੋ ਮੇਰੇ ਛੋਟੇ ਛੋਟੇ ਬੱਚਿਆਂ ਮੈਂ ਯਾ ਰੋਜ਼ ਹੀ ਕਰੇ ਸਾਂ ਤੇ ਬੱਚਿਆਂ ਕੋ ਖਵੇ ਸਾਂ ਮੈਂ ਨਹੀਂ ਸੁਣ ਛੋਟਾ ਭਾਈ ਹੈ ਠੀਕ ਹੈ ਨਾ ਜੀ ਕਾਰੋਬਾਰ ਕੋ ਕਾਲ ਬੁੜੋ ਕਹੇ ਮੈਂ ਛੇੜੀ ਖੜਾ ਮੈਂ ਨਾ ਬਹਿਨ ਨਾ ਨਿਆ ਕਹਿੰਦਾ ਕਹੇ ਨੇ ਕੋਈ ਗਾਲ ਬਾਤ ਹੋਣੀ ਹੈ ਅੱਛਾ ਮੈਂ ਨਾ ਇਹ ਆਣਾ ਸਮਝ ਲੈ ਅੱਛਾ ਕਾਰੋਬਾਰ ਨੇ ਹੈ ਉਹਨੋਂ ਕਹੇ ਉਹਨੂੰ ਮੈਂ ਫਿਰ ਪਛਾਣੇ ਜਿਵੇਂ ਨਾ ਮਲਿਕ ਸਾਹਿਬ ਉਹਨੇ ਕਿਨੇ ਕਿਆ ਪੁੱਛ ਸੋ ਜਰਲ ਤੁਸਾਂ ਵੱਡੇ ਭਾਈ ਵੇ ਤੁਹਾਡੇ ਕੋਲ ਉਹ ਜਰਾ ਇਨਕਾਰ ਕਰੇ ਸੀ ਕਹਿਣਾ ਤੁਸਾਂ ਬਸ ਮੇਰੇ ਕੋ ਦੇ ਦਿਓ ਮੈਂ ਤਾਂ ਛੇੜਾ ਨਾ ਪਵਾ ਖੜੀ ਮੈਂ ਕੋ ਫੋਨ ਨਾ ਚਲਾ ਫੇਲਾ ਦੇ ਉਹ ਸਹੀ ਫੋਨ ਕਿਆ ਕਰੇਗਾ ਉਹ ਫੋਨ ਕੋ ਛੋੜੋ ਤੁਸਾਂ ਮੇਰੀ ਗੱਲ ਤਾਂ ਸੁਣੋ ਮੇਰੇ ਛੋਟੇ ਛੋਟੇ ਬੱਚੇ ਨੂੰ ਕੋਈ ਰਹਿਮ ਕਰੋ ਸਹੀ ਮੈਂ ਪਰਦੇਸੀ ਬੰਦਾ ਕਿੱਥੋਂ ਆਇਆ ਤੇਰੀ ਗੱਲ ਨਾ ਮੈਂ ਮਹਿਨਾ ਨਾ ਮੈਂ ਮਹਿਨਾ ਹੋ ਜਾਣ ਖੇਲਾ ਤੂੰ ਕਿਉਂ ਕੋ ਉਹ ਸਹੀ ਮਿਹਰਬਾਨੀ ਕਰੋ ਸਹੀ ਮੁਲਹੀ ਕੀ ਬਗਾ ਨੇ ਜਿਵੇਂ ਤੁਹਾਡਾ ਹੁਕਮ ਹੈ ਹੁਣ ਇਹ ਮੱਲੇ ਕੋ ਉਠਾਏ ਉਹ ਜ਼ਮੀਨ ਨਹੀਂ ਆਪਣੀ ਉਹ ਉਠਾ ਮਨੇ ਮੈਂ ਨਾ ਸੌਦਾ ਬਣੇ ਕਾ ਉਹ ਬਾਹਰ ਹੈ ਉਹਨੇ ਉਹਨੇ ਕਹਿੰਦੋ ਕਿ ਹੁਣ ਮੈਂ ਆਖੇ ਫੋਨ ਕਰਨੇ ਉਹਨੇ ਪੁੱਛਾ ਤੂੰ ਮਸਾਂ ਹੀ ਮੈਂ ਕਹਿ ਕੁਦ ਠੀਕ ਹੈ ਹੋਵੇ ਮੈਂ ਹੀ ਮੈਂ ਯਾਰ ਮੈਂ ਵੇਚ ਮਹਾ ਰਹਿਣਾ ਕਿਆ ਨੇ ਮਲਿਕ ਸਾਹਿਬ ਤੁਸੀਂ ਮਿਹਰਬਾਨੀ ਕਰੋ ਸਹੀ ਅੱਛਾ ਗਾ ਨਹੀਂ ਲੱਗੋ ਜੀ ਹਾਂ ਪਿਛਲੇ ਸਾਲ 6 ਲੱਖ ਲੱਗਿਆ ਗਰੀਬ ਕੋ ਦਿੱਤਾ ਕਰੋ ਤੁਸਾਂ ਪਤਾ ਨਹੀਂ ਕਿ ਕੋ ਦੇ ਸੋ ਵਾਲ ਮੈਂ ਦੁਆ ਕਰੇ ਸਾਂ ਨਹੀਂ 6 ਲੱਖ ਨਾ ਪਿਛੇ ਖਾ ਗਿਆ ਜੀ ਹਾਂ ਹੁਣ 5 ਲੱਖ ਨਹੀਂ ਤੁਸਾਂ 4 ਲੱਖ ਚ ਟਨ ਕਰੋ ਬਸ ਆਓ ਸਹੀ ਅੱਛਾ ਮੈਂ ਉਹ ਭਾਈ ਨਾਲ ਨਾ ਫੋਨ ਕਰਾਂ ਨਾ ਗਾਣ ਕਰਾਂ ਤੇ 4 ਲੱਖ ਨਾ ਵੇਚ ਸੋਣਾ ਤੁਸਾਂ ਮੇ ਕੋ ਇਹ ਦੱਸੋ ਤੁਆ ਕੋ ਕਿਹੜੀ ਸ਼ਾਇਦ ਦੀ ਕਮੀ ਹੈ ਨਹੀਂ ਉਹ ਕਹਿ ਨਹੀਂ ਤੁਸਾਂ ਮੈਨੂੰ ਬਣੇ ਨੇ ਉਹ ਤੂੰ ਸਾਇਰੇ ਖਾ ਮਿਹਰਬਾਨੀ ਕਰੋ ਬਸ ਕੋ ਵੀ ਹੋਵੇ ਭਾਈ ਭਾਈ ਹੋਣ ਠੀਕ ਹੈ ਛੋਗਾ ਹੈ ਜਾ ਸਲਾਹ ਨਾ ਹੋਣੀ ਹੈ ਉਹ ਯਾਰ ਮੈਂ ਤੇਰੀ ਖਿਦਮਤਦਾਰ ਬੰਦਾ ਦੇਖੋ ਇਹ ਮਿਹਰਬਾਨੀ ਕਰੋ ਸਾਈਂ ਚਲੋ ਇਹ ਕਰ ਸਾਜਨ 4 ਵਾਰੀਆਂ ਕਰ ਨਾ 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 4 ਤੇ ਤੁਸਾਂ ਟਨ ਕਰੋ ਬਸ 4 ਤੇ ਟਨ ਕਰ ਲਓ ਦੁਆ ਫਰੀ ਦੁਆ ਤਾਂ ਕਰੇ ਸੂ ਚਲੋ ਉਹਨਾਂ ਨੇ ਮਨ ਹੁਣ ਆਪੇ ਮਨ ਭੁਗੇ ਸੂ ਹਨਾ ਛੋਟਾ ਭਈਆ ਤੇ ਕੀ ਗਾਣ ਬਸ ਕਰੇ ਸੂ ਨੇ ਨਾਲ ਇਹ ਉਹ ਤੁਹਾਡਾ ਦੇ ਰਹਾ ਹੈ ਤਾਂ ਪਿਛਲੇ ਸਾਲ ਉਹਨੇ ਤਾਂ ਮੇਰੇ ਕੋਲੋਂ ਗਾਲ ਕੋਈ ਕਹਿਣਾ ਪੁੱਛੇ ਜੀ ਮੇਰੇ ਕੋਲ ਦੇ ਦਿੱਤਾ ਨੇ ਵਿਆਹ ਨਹੀਂ ਕਹਿਣਾ ਕਿ ਦਾਨ ਹੈ ਉਹ ਯਾਰ ਵਿਆਹ ਨੇ ਨਹੀਂ ਕੋਈ ਉਹ ਕਹਿ ਨਹੀਂ ਉਹ ਹੁਣ ਕਿੱਥੇ ਹਨ ਉਹ ਸਹੀ ਆਪਣਾ ਕਹਿਣਾ ਕਿ ਉਹ ਨਹੀਂ ਉਹ ਬਾਹਰ ਵੀ ਅਗੇ ਕਿਆ ਨਹੀਂ ਜ਼ਮੀਨ ਉਹ ਕਿ ਟੈਕ ਕਰ ਉਠਾਈ ਹੈ ਉਠੀ ਜ਼ਮੀਨ ਕੋ ਪਾਣੀ ਸਾਣੀ ਉਹ ਤਾਂ ਤੁਹਾਡਾ ਛੋਟਾ ਭਾਈ ਤੇ ਤੁਹਾਡਾ ਅੱਬਾ ਸਹੀ
ਉਹ ਅਸੀਂ ਫੋਕ ਸਿੱਖਣੀ ਕਹਿੰਦੇ ਉਹ ਸਰ ਲੈ ਕੇ ਉਹ ਸਰ ਲੋਹੇ ਨਾਲ ਨੇ ਅੱਛਾ ਤੇ ਮਲਿਕ ਸਾਹਿਬ ਤੁਸੀਂ ਕੱਡਾ ਮਰਸੋ ਨਹੀਂ ਉਹ ਅੱਗੇ ਨੇ ਬਣੇ ਮਾਸ ਕਹਿੰਦੇ ਅੱਛਾ ਇਹ ਅਮਿਆ ਠੀਕ ਹੈ ਇਹ ਖਾਣਾ ਦੇਵੀ ਚੋਰਸਾ ਲੰਘਣਾ ਕਿਉਂ ਮੇਰੇ ਦੋਸਤ ਯਾਰ ਆਨੇ ਨਾ ਜੀ ਜੀ ਮੈਂ ਉਹਨਾਂ ਨੂੰ ਖਵਾ ਲੈ ਪਾਉਨੇ ਠੀਕ ਹੈ ਸਰ ਮਲਿਕ ਸਾਹਿਬ ਅੱਲਾ ਭਾਵੇਂ ਤੁਸੀਂ ਲੰਗੜੇ ਹੋਵੋ ਓਏ ਆਂਬਲੇ ਨਾ ਹੀ ਆਂਬਲੇ ਨਾ ਭੋਲਾ ਉਹ ਨਹੀਂ ਮੈਂ ਬਾਗ ਹੁੰਦਾ ਹੋਣਾ ਮੈਂ ਇਹੋ ਕਹਿੰਦਾ ਹੋਣਾ ਮਲਿਕ ਸਾਹਿਬ ਗਰੀਬ ਲੋਕ ਹੈ ਹੁਣ ਇਹ ਛੋਟੇ ਮੋਟੇ ਬਾਗ ਜਿਹੜਾ ਅਸਾਂ ਗਿੰਦੇ ਹੋਣੇ ਵੱਡੇ ਬਹੁ ਲੰਬੇ ਤਾਂ ਕਹਿੰਦੇ ਨੇ 4-5 ਲੱਖ ਵਾਲਾ ਗਿੰਨੇ ਕੋਈ ਕਰੋੜ ਕਰੋੜ ਵਾਲਾ ਤਾਂ ਗਿੰਦ ਨਹੀਂ ਸਕਦੇ ਇਹ ਛੋਟੇ ਛੋਟੇ ਠੀਕ ਹੈ ਮੇਰਾ ਭਾਈ ਵੀ ਇਹ ਆਮਣਾ ਲੈ ਠੀਕ ਹੈ ਹੁਣ ਮਲਿਕ ਸਾਹਿਬ ਵਾਲੀ ਮਿਹਰਬਾਨੀ ਕਰੇ ਸੋ ਹੁਣ ਕੀ ਸਕੋ ਭਾਈ ਮੈਂ ਮੇਰਾ ਦੇਖ ਲੈ ਕੇ ਚਲੋ ਠੀਕ ਹੁਣ ਗੱਲ ਪੱਕੀ ਹੈ ਨਾ ਸਾਖੀ ਹੈ ਕੋਈ ਗੱਲ ਪੱਕੀ ਹੈ ਚਲੋ ਹੁਣ ਵਾਲੀ ਕਿ ਮੈਂ ਜਾਨੀ ਪਾਉਂਦੇ ਦਵਾ ਕਰੀ ਤੋ ਠੀਕ ਠੀਕ ਹੈ ਮਲਿਕ ਸਾਹਿਬ ਠੀਕ ਦਵਾ ਕਰੀ ਠੀਕ ਮੁਨਸੀ ਹੁਣ ਬੰਦੇ ਪਰ ਜੈਸੀ ਹੈ ਨਾ ਗਰੀਬ ਬੰਦੇ ਨੇ ਬਾਗ ਦੇ ਕੀ ਜਮੈ ਵੇ ਹੁਣ ਇਹੋ ਕੋ ਗਏ ਇਹੋ ਪਾਣੀ ਲਾ ਨੇ ਮਲਨੇ ਕੀ ਆਵਣਾ ਨਹੀਂ ਨੇ ਉਹੋ ਗਰੀਬ ਚੰਗਾ ਚੰਗਾ ਲੰਗੜੇ ਅੰਬ ਲੰਗੜੇ ਅੰਬ ਪਟੇ ਸੋ ਇੱਥੋਂ ਨੀ ਪਟੇਂਦਾ ਬਰਬਾਦ ਤੇ ਕਾਲ ਵਿੱਚ ਵੱਢਵੇਂ ਤਾਂ ਮੁਨਸ਼ੀ ਹਰ ਵੇਲੇ ਮੇਰੇ ਕੋਲ ਲੜ ਵੇਂਦੇ ਊਂ ਫਿਰ ਅੱਲਾ ਕਰੇ ਸੀ ਕਹਿਣਾ ਅਸੀਂ ਕਿ ਥੋਂ ਪੱਟ ਗਈ ਨਾ ਦੋ ਚਾਰ ਪੱਟ ਦੇ ਜੇਬ ਵਿੱਚ ਇਹ ਕਹੀ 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 ਇਹ ਪੱਟੂ ਇਹ ਪੱਟੂ ਸਾਰਾ ਲੈ ਪੱਟ ਬਣਾ ਜੇ ਸਾਰਾ ਲੈ ਅੰਬ ਪੱਟੇ ਸਾਂ ਬਰਬਾਦ ਤੇ ਕਾਲ ਵਿੱਚ ਨਾ ਵੰਜੇ ਨਿਕਲਣ ਦੀ ਕਰੋ ਕਹਿੰਦੇ ਕਹਿੰਦੇ ਕਹੀ ਕਹਿੰਦੇ ਕੋਈ ਕਹਿੰਦੇ ਮੈਂ ਪਹੁੰਚਾ ਨੇ ਅਸਲਾਮ ਵਾਲੇਕੁਮ ਵਾਲੇਕੁਮ ਸਾਹਿਬ ਕੀ ਹਾਲ ਹੈ ਮਲਿਕ ਸਾਹਿਬ ਕੌਣ ਹੈ ਜੀ ਅੱਛਾ ਠੀਕ ਹੈ ਇਹ ਕੱਲ ਬਾਗ ਦਾ ਸੌਦਾ ਬਣਾ ਦਿੱਤਾ ਸੀ 5 ਲੱਖ ਰੁਪਏ ਦਾ ਸੌਦਾ ਬਣ ਗਿਆ ਇਹਨਾਂ ਨੇ ਨਹੀਂ ਨਾ ਜੀ ਆ ਜੀ ਮੈਂ ਤਾਂ 4 ਲੱਖ ਨਾ ਗਿਆ ਜੀ ਭਾਈ ਜਾਨ ਤੁਸੀਂ ਵੱਡੇ ਹੀ ਨੇ
ਠੀਕ ਹੈ ਨਾ, ਤੁਸੀਂ ਕੁੱਕ ਚਾਹੀਦਾ ਹੈ ਕਮ ਅਜ ਕਮ ਅਸਾਂ ਜੋ ਕੀਤਾ ਕਰ ਰਿਹਾ ਕੰਮ ਹੈ ਚੱਲ ਬਾਤ ਸੰਭਾਲੀ ਕਰ ਤੁਸੀਂ ਸਭ ਦੱਸੋ ਤਾਂ ਆ ਜਾਓ ਤੁਸਾਂ ਕਿੰਨੇ ਨਾਲ ਤੁਹਾਡਾ ਬਣਾਇਆ ਕਿ ਨਹੀਂ ਮੈਨੇ ਸਾਹਿਬ ਗੱਲ ਠੀਕ ਤਾਂ ਹੈ ਇੱਕ ਤਾਂ ਉਹ ਕਿਹੜਾ ਬੰਦਾ ਹੈ ਮੈਂ ਫੋਨ ਮੈਂ ਖੜਾ ਪਿਆ ਮੈਂ ਕਿਹਾ ਫੋਨ ਕਰਨੇ ਮੈਨੇ ਸਾਹਿਬ ਨੂੰ ਮੈਂ ਆਖਾ ਉਹ ਆਸ ਲਗਾ ਸੀ ਸੀ ਅਸਾਂ ਬੰਦਾ ਬਿਲਕੁਲ ਗਰੀਬ ਹੈ ਪਾਣੀ ਦਾ ਵਾਰਾ ਥੋੜਾ ਕੱਲ ਜਿਹੜੀ ਗੱਲ ਜਲਦੀ ਦਿਸਾ ਕੱਲ ਪਾਣੀ ਦਾ ਵਾਰਾ ਮੈਂ ਬੰਦਾ ਤਿਆਰ ਕਰਨੇ ਗੋਡੀ ਵਾਸਤੇ ਗਰੀਬ ਪੰਜ ਲੱਖ ਨਾ ਚਾਰ ਲੱਖ ਸ਼ਾਂਤੀ ਬੰਦੇ ਲੜਾਈ ਪਵਾ ਦਿੱਤੀ ਤੁਸੀਂ ਭਾਈ ਵੱਡੇ ਗੱਲ ਕੀਤੀ ਬੇਟਾ ਅਸਾਂ ਗੱਲ ਕਰ ਦਿੱਤੇ ਤੁਹਾਡੇ ਨਾਲ ਤੁਹਾਡੇ ਕੋਲ ਮਾਜ਼ਰਤ ਕਰਨ ਠੀਕ ਹੈ ਨਾ ਅਗਲੇ ਸਾਲ ਨਾ ਦੇਖੋ ਕੋਈ ਮਜਬੂਰੀ ਹੁੰਦੀ ਹੈ ਕਹਿੰਦੀ ਸਮੇਂ ਦੀ ਨਹੀਂ ਠੀਕ ਹੈ ਨਾ ਇਹ ਹੁਣ ਵੱਡੇ ਭਾਈਆਂ ਨੂੰ ਗੱਲ ਕਰ ਬੇਟਾ ਨੂੰ ਅਸਾਂ ਗੱਲ ਕੀਤੀ ਬੇਟਾ ਜ਼ਬਾਨ ਆਈ ਸਾਡੀ ਚਲੋ ਕੋਈ ਨੀ ਹੁਣ ਇਹਦੇ ਵਿੱਚ ਕੋਈ ਵੀ ਗੱਲ ਨਹੀਂ ਸੁਣੋ ਠੀਕ ਹੈ ਅਗਲੇ ਸਾਲ ਵੱਲ ਇੱਕ ਬੰਦਾ ਹਾ ਤੇ ਵੱਲ ਮੈਂ ਪੱਟ ਤੇ ਵਹਿੰਦਾ ਪਿਆ ਵੱਟੂ ਭਰੀ ਵਧਾ ਹਾ ਇਹ ਕਿਆ ਮਤਲਬ ਮੁੰਸ਼ੀ ਕਿਆ ਗੱਲ ਹੈ ਇਹ ਕਿਆ ਸੁਣਦਾ ਬੈਠਾ ਜੋ ਗੱਟੂ ਪਟੀ ਨਾ ਤੇ ਕਿਆ ਮਤਲਬ ਮਲਕ ਸੀ ਇੱਥੇ ਤਾਂ ਖੜਿਆ ਤੇ ਪਾ ਮਲਕ ਸੀ ਨਾਲ ਸਾਧੂ ਜੀ ਆਪਦਾ ਮਲਕ ਸਹੀ ਭਈਦੇ ਪਿਆ ਨ ਕਿਆ ਹੈ ਕਾਲ ਚੱਕਰ ਚੱਕਰ ਲਾ ਜੇ ਤਾ ਤੂੰ ਕਰਾ ਉਹ ਸੱਸ ਨੂੰ ਵਈ ਉਹ ਸਹੀ ਨਾ ਕਰਦੇ ਸੀ ਬੰਦੇ ਤਾਂ ਪੱਤਾ ਮੈਂ ਹਰ ਗਲੀ ਮੈਂ ਟੱਕਾ ਨਹੀਂ ਰੱਖਦਾ ਅੱਛਾ ਉਹ ਕਿਆ ਮਾਮਲਾ ਕਿਆ ਹੈ ਉਹ ਆਂਦਾ ਪਿਆ ਮੈਂ ਤੇ ਦਿੱਤੇ ਲੋਕ ਲੋਕ ਤੇ ਜਵਾਨ ਆ ਗੰਜਾ ਗੋਨਾ ਪਤਨ ਕਿਆ ਆ ਉਹ ਜੇ ਗੱਡੀ ਵੀ ਤੇ ਦੱਬੀ ਵੇਂਦਾ ਅੰਬ ਜੇ ਤੇ ਪਾਟ ਦੇ ਲੈਦਾ ਪਿਆ ਸੁਨਾਰ ਜੀ ਤੋ ਕੋ ਸੁਨਾਰ ਜੀ ਦਾ ਮੁੰਸੀ ਗੁਦਾਲ ਖੇਨਵਾਨ ਪਕੜਾ ਤੇ ਕੋਈ ਨਾਮ ਦੱਸੋ ਠੀਕ ਹੈ ਨਾ ਤੇ ਬਾ ਅੰਬ ਦਾ ਬੂਟਾ ਦੇ ਸੂ ਤੂੰ ਬਾਲੇ ਵਾਸਤੇ ਖੇਨਵਾਨ ਠੀਕ ਹੈ ਨਾ ਮੁੰਸੀ ਗਾਨੀ ਦੇ ਨਾਲ ਬੰਦੇ ਪਕੜਦਾ ਇਹ ਕਹਿੰਦਾ ਇਹ ਗੱਲਾਂ ਗਾਲੇ ਬੀਸੀ ਹੋਣੀ ਹੈ
ਮੁੰਸ਼ੀ ਪਕੜਵਾ ਬੰਦਾ ਪਕੜੋ ਬੰਦਾ ਅਸਾਨ ਹੈ ਤਾਂ ਮੈਂ ਨਹੀਂ ਬਰਬਾਦ ਚਿੱਟੇ ਤੇਰੇ ਕੋਲ ਕਿਆ ਸਬੂਤ ਹੈ ਕਿ ਮੈਂ ਪੱਟਿਆ ਸਬੂਤ ਇਹ ਸਬੂਤ ਤੇਰੇ ਕੋਲ ਹੋ ਸਕ ਵਾਹ ਵਾਹ ਹੋ ਸਰੀ ਹੋ ਸਕ ਜੇ ਪੱਟੇ ਕਾਣੀ ਉਹ ਚਾਹੀ ਇਹਦੇ ਹੋ ਸਕ ਮਰੇ ਦੇ ਮੇਰੇ ਕੋਲ ਤਲਾਸ਼ੀ ਕਰ ਲਿਓ ਤਲਾਸ਼ੀ ਕਰ ਲਿਓ ਹਾਂ ਹਾਂ ਤਲਾਸ਼ੀ ਕਰ ਲਿਓ ਤਲਾਸ਼ੀ ਲੈਣੀ ਇਹ ਮੋਲ ਸੇ ਸਿੱਟਾ ਪਤਾ ਮੈਂ ਦੇਖੜਾ ਵਾ ਸਾਡਾ ਨੁਕਸਾਨ ਕੀਤੀ ਛੋਟੇ ਛੋਟੇ ਲੱਗਦੇ ਪਏ ਫਲ ਲੱਗਦਾ ਪਿਆ ਤੁਸੀਂ ਸਾਰਾ ਧਿਆਨ ਕਰਨ ਦੇ ਪਏ ਮਾਰੋ ਤੁਸੀਂ ਇੱਕ ਲੰਬਾ ਪਾਓ ਬੰਦਾ ਛੋਟੇ ਛੋਟੇ ਬਾਲ ਅਸੀਂ ਵੀ ਘਰ ਵੰਜਣਾ ਹੁੰਦੇ ਨਾ ਛੋਟੇ ਛੋਟੇ ਬਾਲ ਹੈ ਸਾਡੀ ਨਾ ਛੁੱਟੀ ਕਰੋ ਮਲਕ ਜੀ ਪੂਰੀ ਕੀਤੀ ਤਾਂ ਕਮਜ਼ੋਰ ਵਾਹ ਵਾਹ ਇਹ ਕਮਜ਼ੋਰ ਆ ਤੇ ਤੁਹਾਡੇ ਆ ਗਿਆ ਹੀ ਹੈ
ਠੀਕ ਹੈ